अकाल चैनल नू सब्सक्राइब करो, नवी वीडियोस दी नोटिफिकेशन दे ले बेल आइकन नू क्लिक करना ना भूलना। सी काल आप देख रहे हो अकाल चैनल, अकाल चैनल उपर हफ्तावारी प्रोग्राम खबर ते नजर लेके आप जी दी सेवा दे विच हाजिर हां, स्वागत करदा हां। मैं हां एडवोकेट इंद्रजीत सिंह संगा। प्रधानमंत्री बोरिस जॉनसन दा उस दे घरवाली दे नाल छड़छड़ाया जिहड़ा हो गया। दूसरे पासे जर्मन दे विच पिछले हफ्ते मसीतां दे उपर, मॉस्क दे उपर हमले होणों वार वार बचे, ते नाल ही दिल्ली दे विच केजरीवाल ने आख्या कि दिल्ली दे विकास लई प्रधानमंत्री मोदी नाल चल के चलांगा, मिलके मोढ़े नाल मोढ़ा मिला के। भगवंत मान ने आख्या पंजाब च कि जिहड़े लोग केजरीवाल दे तोए तोए करदे सन उन्हां नूं पार्टी विच जिहड़ा वापस नहीं लिया जाएगा। हुण आपां नज़र मारांगे सारियां मुख खबरां ते जिहड़ियां इस हफ्ते होईयां। ब्रिटेन दे विच प्रीति पटेल ने, होम सैकटरी ने, बोरिस जॉनसन की सरकार ने अपनी नवी इमीग्रेशन पॉलिसी जिहड़ी आ उह लागू कीती हैगी आ, अगले साल तो शुरू हो जाएगी 1 जनवरी 2021 तो। ते उस दे विच जिहड़े आ अनस्किल्ड कामे आ जिहड़े उन्हां दी इत्थे आउण दी जिहड़ी आ योजनावां जां स्कीमां उह बिल्कुल खत्म हो जाणगीआं, क्योंकि यूरोपियन यूनियन चों ब्रिटेन दे विच बहुत सारे अनस्किल्ड काम जिहड़े आ उह आ रहे सन, ते यूरोपियन यूनियन दे बाहर निकलण दे कारण उन्हां दे उपर हुण जिहड़ी आ इह रोक लग जाएगी। इस दे नाल काफ़ी जिहड़ा विवाद भी पखिया होया, विरोधी पार्टियां लिबरल डेमोक्रेट लिबरल पार्टियां दा आखणा कि प्रीति पटेल दे इस फैसले नाल ब्रिटेन दी आर्थिकता नूं इक वड्डा धक्का लगेगा। जिस तरह कंस्ट्रक्शन कंपनियां ने, नाल हॉस्पिटैलिटी कंपनीज ने, NHS ने, रेस्टोरेंट्स ने, कहन तो भाव जिथे अनस्किल्ड लोग काम करते हैं उन्हां दा आना जाना जिहड़ा बंद हो जाएगा, तो कामकार जिहड़ा ठप होने जिहड़े आ उह शुरू हो जाएंगे। इस दे उपर प्रीति पटेल ने आख्या कि बिल्कुल गल इस तरह नहीं होनी। उसने आख्या कि ब्रिटेन दे विच बहुत सारे लोग ने 8 मिलियन तो उपर लोग आ जिहड़े घरीं बैठ के पत्ते लै रहे ने, उन्हां दे आर लाई जाएगी, उन्हां नूं कहा जाएगा भाई उठो सुस्ती लाओ अते कामकार ते चलो। वो सारे अनस्किल्ड कामे ने, उन्हां नूं बेशक ट्रेनिंग दे के तुसीं बिल्डिंग साइड ते लै जाओ, हॉस्पिटैलिटी च लै जाओ, जे जिथे मर्जी उन्हां नूं जिहड़ा वरत्या जा सकदा हैगा, इह प्रीति पटेल ने आख्या है। ते नाल ही उसने आख्या हैगा कि असीं रोक भी नहीं लाए, जिन्हां लोकां कोल हुनर होवेगा वो आ सकते हैं। पहला जेडे इत्थे स्किल्ड काम करने वाले आते सन उन्हां दी तनखाह जी 30,000 पाउंड तो उपर होनी चाहिए सी, हुण इह घटा के 26,400 पाउंड की गई हैगी। 70 पॉइंट जिहड़ा लएगा, 70 नंबरी बनना पएगा, वो इत्थे आ सकदा। वो जेडे पॉइंट्स होणगे किस तरह के होणगे, वो इस तरह, पहली गल कि एक योग कंपनी तो जिहड़ा जॉब ऑफर लैटर जिहड़ा वो कोल होना जरूरी होगा। नंबर 2, जिहड़ी कंपनी जिहड़ी जॉब कढ़ेगी वह उस दी ब्रिटेन दे विच लोड़ होगी, ये नहीं कि जॉब इत्थे लोड़ नहीं तो बिना मदर तो पेपर जॉब एडवरटाइजमेंट करके वकीलों ने इत्थे दिया ने बहुत सारे पहले इदा का 5-7 साल पहले भी कम चलाया सी, हुण फिर एडा आउण लग पईआं हैगीआं भी पेपरां च कढ़ा दिओ इत्थे बंदा मिलदा कोई नहीं तां उधरों मंगा लो, पर उन्होंने कहा इदा नहीं, ये देखना होएगा कि उस कंपनी दे विच वो जॉब सच्ची चाहिदी है और उस तरह का जिहड़ा बंदा इत्थे काम करने वाला नहीं मिलता, इस दे भी पॉइंट मिलणगे। फिर उस तो अगे इंग्लिश, बहुत सारे लोग जिहड़े आउंदे ने यूरोपियन लोग तो इंग्लिश बहुत घट आउंदी सी, अपने जिहड़े पंजाब तो इंडिया तो आउंदे उन्हां नूं थोड़ी इंग्लिश जिहड़ी आउंदी हैगी आ, इंग्लिश दा बोलना लिखना वो भी बहुत जरूरी हैगा, उस दे भी 20 पॉइंट्स ने। उस तो अगे जिहड़े लोग ज़्यादा ही पढ़े लिखे आपां कह लईए PhD ने, उन्हां नूं वाधू अंक जिहड़े आ वो भी मिलने हैगे आ। सो कहन तो भाव भी ये वख वखरे जिहड़े आ कैटागरी दे विच 70 नंबर लैके तुसीं इत्थे आ सकदे हो। इस दे नाल जिहड़ा इंडियन बिजनेस फॉर्म इन ब्रिटेन दे विच है उन्हां लोकां ने इस गल की खुशी मनाई हैगी, उन्होंने आख्या कि इस दे नाल इंडिया दे जिहड़े स्किल्ड लोग आ उन्हां नूं काफ़ी जिहड़ा फायदा मिलेगा, क्योंकि प्रीति पटेल आप
ਭਾਰਤੀ ਮੂਲ ਨਹੀਂ ਹੈਗੀ ਆ ਅਤੇ ਉਹਨਾਂ ਨੇ ਆਖਿਆ ਕਿ ਪ੍ਰੀਤੀ ਪਟੇਲ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਵੀ ਇੰਡੀਆ ਦੇ ਪੜ੍ਹੇ ਲਿਖੇ ਲੋਕ ਜਿਹੜੇ ਸਕਿੱਲਡ ਕਾਮੇ ਆ ਉਹ ਇੱਥੇ ਬ੍ਰਿਟੇਨ ਦੇ ਵਿੱਚ ਆ ਸਕਦੇ ਆ ਅਤੇ ਨਾਲ ਹੀ ਪ੍ਰੀਤੀ ਪਟੇਲ ਨੇ ਆਖਿਆ ਕਿ ਇਹ ਜਿਹੜਾ ਕਾਨੂੰਨ ਹੈ ਇਸ ਦੇ ਵਿੱਚ ਕੋਈ ਧਰਮ ਜਾਤ ਪਾਤ ਜਾਂ ਦੇਸ਼ ਨਹੀਂ ਦੇਖਿਆ ਜਾਵੇਗਾ ਸਿਰਫ ਅਤੇ ਸਿਰਫ 70 ਪੁਆਇੰਟਸ ਦੇਖੇ ਜਾਣਗੇ ਔਰ ਉਹਨਾਂ ਨੂੰ ਇੱਥੇ ਸੱਦਿਆ ਜਾਵੇਗਾ ਉਸਨੇ ਆਖਿਆ ਕਿ ਇਹ ਜਿਹੜੀ ਇਮੀਗ੍ਰੇਸ਼ਨ ਪੋਲਿਸੀ ਲਾਗੂ ਹੋਣੀ ਹੈ ਉਸਦੇ ਅਧੀਨ ਮੇਰੀ ਫੈਮਿਲੀ ਵੀ ਇੰਡੀਆ ਤੋਂ ਨਹੀਂ ਇੱਥੇ ਆ ਸਕਦੀ ਜੇ ਪ੍ਰੀਤੀ ਪਟੇਲ ਦੀ ਫੈਮਿਲੀ ਨਹੀਂ ਆ ਸਕਦੀ ਤਾਂ ਫਿਰ ਬਾਕੀਆਂ ਲੋਕਾਂ ਦੀਆਂ ਫੈਮਿਲੀਆਂ ਜਿਹੜੀਆਂ ਉਹ ਇੱਥੇ ਕਿਵੇਂ ਆਉਣਗੀਆਂ ਇਹ ਵੀ ਇੱਕ ਵੱਡਾ ਜਿਹੜਾ ਸਵਾਲ ਹੈ ਸੋ ਇਹ ਸਖਤੀ ਕੀਤੀ ਹੈਗੀ ਆ ਉਹਨਾਂ ਨੇ ਆਖਿਆ ਕਿ ਜੋ ਸਾਡੇ ਇੱਥੇ ਬ੍ਰਿਟੇਨ ਦੇ ਵਿੱਚ ਹਰੇਕ ਸਾਲ ਸਾਨੂੰ 60,000 ਤੋਂ 65,000 ਤੱਕ ਜਿਹੜੇ ਸਕਿੱਲਡ ਕਾਮਿਆਂ ਦੀ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਇੱਥੇ ਜ਼ਰੂਰ ਸੱਦਾਂਗੇ ਔਰ ਉਹਨਾਂ ਦੇ ਇੱਥੇ ਦਰਵਾਜ਼ੇ ਜਿਹੜੇ ਆ ਖੋਲ੍ਹੇ ਜ਼ਰੂਰ ਅਸੀਂ ਰੱਖਾਂਗੇ ਸੋ ਵਕੀਲਾਂ ਦੀਆਂ ਫਿਰ ਮੌਜਾਂ ਲੱਗੀਆਂ ਹੈਗੀਆਂ ਐਡਵਰਟਾਈਜਮੈਂਟਾਂ ਆਉਣੀਆਂ ਸ਼ੁਰੂ ਹੋ ਗਈਆਂ ਪੰਜਾਬ ਵਿੱਚ ਵੀ ਖੇਤੀ ਲਈ ਕਾਮੇ ਚਾਹੀਦੇ ਨੇ ਜਾਂ ਸਟੂਡੈਂਟ ਜਿਹੜੇ ਆ ਹੁਣ PhD ਕਰਨੀਆਂ ਸ਼ੁਰੂ ਕਰ ਦਿਓ ਕਿਉਂਕਿ ਉਹਦੇ ਪੁਆਇੰਟ ਵਾਧੂ ਹੋ ਜਾਣੇ ਹੈਗੇ ਆ ਸੋ ਇਹ ਜਿਹੜਾ ਸਾਰਾ ਚੱਲ ਰਿਹਾ ਹੈਗਾ ਸਿਸਟਮ ਇਸ ਦੇ ਅੰਦਰ ਆਪਣੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕਿਉਂਕਿ ਪੰਜਾਬ ਦੇ ਵਿੱਚ ਜਿੰਨੀ ਸਾਡੀ ਜਨਰੇਸ਼ਨ ਉਹਨਾਂ 'ਚ ਕੋਈ ਸਕਿੱਲਡ ਨਹੀਂ ਗਾ ਸਾਰੇ ਹੀ ਅਨਸਕਿੱਲਡ ਕਾਮੇ ਨੇ ਬੇਸ਼ੱਕ ਉੱਥੇ ਕੋਈ ਜਿਹੜਾ 100 'ਚੋਂ 2 ਜਾਂ 3 ਬੰਦੇ ਆ ਜਿਹੜੇ ਬਿਲਕੁਲ ਸਕਿੱਲਡ ਹੋਣਗੇ ਬਾਕੀ ਸਾਰਿਆਂ ਕੋਲ ਕੋਈ ਵੀ ਯੋਗਤਾ ਉੱਥੇ ਨੇ BA MA ਤਾਂ ਜ਼ਰੂਰ ਕੀਤੀ ਹੋਊਗੀ ਪਰ ਉਹ ਸਕਿੱਲਡ ਕਾਮਿਆਂ ਦੇ ਵਿੱਚ BA MA ਨਹੀਂ ਆਉਂਦੀ ਸੋ ਜਿਨ੍ਹਾਂ ਨੇ ਆਪਣੇ ਗਾਂ ਉੱਥੇ ਰਿਸ਼ਤੇਦਾਰਾਂ ਨੂੰ ਸੱਦਣਾ ਵੀ ਹੈ ਇਸ ਕੰਮ ਪਾਸੇ ਤਾਂ ਪਹਿਲਾਂ ਸਕਿੱਲਡ ਕਾਮਿਆਂ ਦੀ ਕੈਟਾਗਰੀ ਜਿਹੜੀ ਆ ਉਹ ਜ਼ਰੂਰ ਦੇਖ ਲੈਣੀ ਚਾਹੀਦੀ ਹੈਗੀ ਆ ਅਤੇ ਅੱਗੇ ਗੱਲ ਕਰਦੇ ਹਾਂ ਆਪਣੇ ਪੈਸੇ ਧੇਲੇ ਦੀ ਬਹੁਤ ਸਾਰੇ ਲੋਕਾਂ ਨੇ ਬੈਂਕਾਂ ਦੇ ਵਿੱਚ ਬ੍ਰਿਟਿਸ਼ ਬੈਂਕਾਂ 'ਚ ਖਾਸ ਕਰ ਪੈਸਾ ਰੱਖਿਆ ਹੁੰਦਾ ਸੇਵਿੰਗ ਜਿਸ ਨੂੰ ਆਪਾਂ ਕਹਿੰਦੇ ਹਾਂ ਪਹਿਲਾਂ ਇੱਕ ਜ਼ਮਾਨਾ ਸੀ ਕੁਝ ਸਾਲ ਪਹਿਲਾਂ 5% 6% 7% ਤੱਕ ਜਿਹੜਾ ਵਿਆਜ ਸੇਵਿੰਗ ਦੇ ਉੱਪਰ ਮਿਲ ਜਾਂਦਾ ਸੀ ਪਰ ਹੁਣ ਸਥਿਤੀ ਇਹ ਆ ਗਈ ਆ ਵੀ ਐਂ ਲੱਗ ਰਿਹਾ ਕਿ ਹੋਰ ਕੁਛ 1-2 ਸਾਲਾਂ ਨੂੰ ਜੇ ਇੱਦਾਂ ਦੀ ਸਥਿਤੀ ਰਹੀ ਤਾਂ ਤੁਹਾਨੂੰ ਆਪਣੇ ਪੈਸੇ ਬੈਂਕ 'ਚ ਰੱਖਣ ਵਾਸਤੇ ਤੁਹਾਨੂੰ ਖਰਚ ਜਿਹੜਾ ਕੋਲੋਂ ਦੇਣਾ ਪਿਆ ਕਰੇਗਾ ਵੀ ਸਾਡੇ ਪੈਸੇ ਪਏ ਆ ਤਾਂ ਬੈਂਕ ਵਾਲਿਆਂ ਨੇ ਤੁਹਾਡੇ ਤੋਂ ਪੈਸੇ ਚਾਰਜ ਜਿਹੜੇ ਆ ਕਰਨ ਲੱਗ ਪੈਣਾ ਇਸ ਵੇਲੇ ਜਿਹੜਾ ਇੰਟਰਸਟ ਰੇਟ ਤੁਹਾਨੂੰ ਆਪਾਂ ਨੂੰ ਮਿਲ ਰਿਹਾ ਹੈਗਾ ਜਿਨ੍ਹਾਂ ਲੋਕਾਂ ਕੋਲ ਪੈਸੇ ਨੇ 0.39% ਬਈ 0.5% ਵੀ ਨਹੀਂ ਜਿਹੜਾ ਉਹ ਵਿਆਜ ਇਸ ਵੇਲੇ ਲੋਕਾਂ ਨੂੰ ਜਿਹੜਾ ਮਿਲ ਰਿਹਾ ਇਹ 2008 'ਚ 5% ਮਿਲਦਾ ਸੀ ਅਤੇ ਹੁਣ ਪਿਛਲੇ ਮਹੀਨਿਆਂ ਤੋਂ ਇਹ ਘੱਟ ਕੇ 0.39% ਤੱਕ ਸਾਰੀਆਂ ਮੁੱਖ ਜਿਹੜੀਆਂ ਬਿਲਡਿੰਗ ਸੁਸਾਇਟੀਆਂ ਹੈਗੀਆਂ ਜਾਂ ਬੈਂਕਾਂ ਹੈਗੀਆਂ ਜਾਂ ISA ਵਰਗੇ ਜਿਹੜੇ ਆ ਹੋਰ ਨੈਸ਼ਨਲ ਜਿਹੜੀਆਂ ਸਕੀਮਸ ਹੈਗੀਆਂ ਕੈਟਾਗਰੀਜ਼ ਉਹਨਾਂ ਦੇ ਵਿੱਚ ਜਿਹੜਾ ਇਹ ਵਿਆਜ ਦਰ ਬਿਲਕੁਲ ਜਿਹੜੀ ਆ ਇਹਨਾਂ ਨੇ ਘਟਾ ਦਿੱਤੀ ਆ ਇਸ ਕਰਕੇ ਇਹ ਲੋਕ ਹੁਣ ਜਿਹੜੇ ਆ ਇਹ ਬੈਂਕਾਂ ਵਿੱਚ ਜਿਹੜਾ ਪੈਸਾ ਬਿਲਡਿੰਗ ਸੁਸਾਇਟੀਆਂ 'ਚ ਪੈਸਾ ਰੱਖਣੋਂ ਹਟ ਗਿਆ ਉਹਦੀ ਜਗ੍ਹਾ ਜਿਹੜੇ ਘਰ ਮਕਾਨ ਆ ਉਹ ਜਿਹੜੇ ਆ ਉਹ ਲੈਣ ਲੱਗ ਪਏ ਨੇ ਲੇਬਰ ਪਾਰਟੀ ਦੀ ਮੈਂਬਰ ਪਾਰਲੀਮੈਂਟ ਡੈਬੀ ਅਬਰਾਇਮਸ ਪਿਛਲੇ ਦਿਨੀ ਇੰਡੀਆ ਨੂੰ ਆਪਣੇ ਦੌਰੇ 'ਤੇ ਗਈ ਸੀ ਪਰ ਇਸ ਨੂੰ ਦਿੱਲੀ ਹਵਾਈ ਅੱਡੇ ਤੋਂ ਬਿਰੰਗ ਲਿਫਾਫੇ ਵਾਂਗ ਵਾਪਸ ਮੋੜ ਦਿੱਤਾ ਗਿਆ ਇਹ ਕਿਉਂ ਮੋੜਿਆ ਇਸ ਵਿੱਚ ਕਾਫੀ ਵਿਵਾਦ ਵੀ ਹੈ ਕਿਉਂਕਿ ਉਸਨੇ ਇੰਡੀਅਨ ਸਰਕਾਰ ਨੂੰ ਵੀ ਲਿਖਿਆ ਹੈ ਐਮਬੈਸੀ ਨੂੰ ਵੀ ਲਿਖਿਆ ਹੈਗਾ ਅਸਲ ਡੈਬੀ ਨੇ ਜਦੋਂ ਕਸ਼ਮੀਰ ਦੇ ਵਿੱਚ ਧਾਰਾ 370 ਖਤਮ ਕੀਤੀ ਸੀ ਤਾਂ ਉਸ ਵੇਲੇ ਕਸ਼ਮੀਰੀਆਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ ਔਰ ਇਸ ਧਾਰਾ ਖਤਮ ਕਰਨ ਦੇ ਖਿਲਾਫ ਜਿਹੜਾ ਆ ਚਿੱਠੀ ਉਹ ਭਾਰਤੀ ਸਰਕਾਰ ਨੂੰ ਮੋਦੀ ਨੂੰ ਲਿਖੀ ਸੀ ਵੀ ਇਹ ਗਲਤ ਕੰਮ ਕੀਤਾ ਹੈਗਾ ਇਸ ਦੇ ਨਾਲ ਭਾਰਤੀ ਸਰਕਾਰ ਨੂੰ ਚੜ੍ਹ ਸੀ ਵੀ ਇਹ ਕਸ਼ਮੀਰੀਆਂ ਦੇ ਪੱਖ ਵਿੱਚ ਖੜ੍ਹੀ ਹੋਈ ਹੈ ਸਰਕਾਰ ਦੀ ਨਿੰਦਾ ਕਰਦੀ ਹੈਗੀ ਆ ਇਸ ਕੋਲ ਜਿਹੜਾ ਵੀਜ਼ਾ ਔਨਲਾਈਨ ਵੀਜ਼ਾ ਇਸਨੇ 1 ਸਾਲ ਪਹਿਲਾਂ ਲਿਆ ਹੋਇਆ ਸੀ ਔਰ ਉਸ ਵੀਜ਼ੇ ਦੇ ਉੱਪਰ ਹੀ ਇਹ ਚੱਲੀ ਸੀ ਜਦੋਂ ਦਿੱਲੀ ਗਈ ਦੁਬਈ ਤੋਂ ਹੋ ਕੇ ਤਾਂ ਇਸ ਨੂੰ ਉੱਥੋਂ ਕੁਛ ਘੰਟਿਆਂ ਬਾਅਦ ਫਿਰ ਦੁਬਈ ਮੋੜ ਦਿੱਤਾ ਉੱਥੇ ਇਮੀਗ੍ਰੇਸ਼ਨ ਅਧਿਕਾਰੀਆਂ ਦਾ ਕਹਿਣਾ ਕਿ ਉਸਦਾ ਈ ਵੀਜ਼ਾ ਜਿਹੜਾ ਖਤਮ ਹੋ ਚੁੱਕਾ ਸੀ ਕੈਂਸਲ ਹੋ ਚੁੱਕਾ ਸੀ ਔਰ ਉਸਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਸੀ ਅਤੇ ਇਸ ਦੇ ਉੱਪਰ ਹੁਣ ਲੇਬਰ ਪਾਰਟੀ ਨੇ ਭਾਰਤੀ ਸਰਕਾਰ ਨੂੰ ਕਿਹਾ ਕਿ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਭਾਰਤੀ ਸਰਕਾਰ ਦਾ ਆਖਣਾ ਕਿ ਸੀ ਇਹ ਰਾਜਨੀਤਿਕ ਕਾਰਨਾਂ ਕਰਕੇ ਦਿੱਲੀ ਆ ਰਹੀ ਹੈ ਕਿਸੇ ਆਪਣੇ ਪ੍ਰਾਈਵੇਟ ਵਿਜ਼ਿਟ ਕਰਕੇ ਦਿੱਲੀ ਨਹੀਂ ਆਈ ਸੀ ਇਸ ਕਰਕੇ ਅਸੀਂ ਇਸਦਾ ਜਿਹੜਾ ਆ ਵੀਜ਼ਾ ਕੈਂਸਲ ਕੀਤਾ ਹੈਗਾ ਅਤੇ ਉਸ ਤੋਂ ਅੱਗੇ ਇੱਥੇ ਆਪਾਂ ਡਰਾਈਵਿੰਗ ਦੀ ਗੱਲ ਕਰਦੇ ਹਾਂ ਤੇਜ਼ ਸਪੀਡ ਗੱਡੀ ਚਲਾਉਣ ਸਮੇਂ ਆਪਣੇ ਮੋਬਾਈਲ ਫੋਨਾਂ ਦੀ ਵਰਤੋਂ ਕਰਨੀ ਇਸ ਨਾਲ ਆਪਣੇ ਪੁਆਇੰਟ ਲੱਗ ਜਾਣੇ 3, 6, 9, 12 ਤੱਕ ਚੱਲ ਜਾਂਦਾ ਕੰਮ ਅਤੇ 12 ਤੋਂ ਬਾਅਦ ਆਪਣਾ ਲਾਇਸੈਂਸ ਜਿਹੜਾ ਖਤਮ ਹੋ ਜਾਂਦਾ ਫਿਰ ਟੈਸਟ ਪਾਸ ਕਰਨੇ ਪੈਂਦੇ ਆ
ਔਰ ਇਸ ਦੇ ਉੱਪਰ ਇਹ ਹੋ ਜਾਂਦਾ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਆ ਪੁਆਇੰਟ ਲਵਾਉਣ ਦੀ ਥਾਂ 70-80 pounds ਜਿੰਨੀ ਫੀਸ ਦੇ ਕੇ ਇੱਕ ਦਿਨ ਦਾ ਕੋਰਸ ਉੱਥੇ ਜਾ ਕੇ ਕਰ ਲੈਂਦੇ ਸਨ। ਇਸ ਦੇ ਉੱਪਰ ਮਹਿਕਮੇ ਦਾ ਕਹਿਣਾ ਹੈਗਾ ਡਰਾਈਵਿੰਗ ਅਵੇਅਰਨੈਸ ਵਾਲਿਆਂ ਦਾ, ਬਈ 1.5 million ਜਿਹੜੇ ਡਰਾਈਵਰ ਆ ਉਹ ਇੱਕ ਸਾਲ ਦੇ ਵਿੱਚ ਇਹ ਕੋਰਸ ਕਰਦੇ ਨੇ, ਔਰ ਉਹਨਾਂ ਦਾ ਕਹਿਣਾ ਕਿ ਇਸ ਦੇ ਨਾਲ ਮਹਿਕਮੇ ਨੂੰ ਚੰਗੀ ਜਿਹੜੀ ਆਮਦਨ, ਹਰ ਰੋਜ਼ 4,000 ਜਿਹੜਾ ਡਰਾਈਵਰ ਆ ਤਕਰੀਬਨ ਇਹ ਕੋਰਸ ਪਾਸ ਕਰਦਾ ਹੈਗਾ, ਅਤੇ ਸਰਕਾਰ ਦੇ ਇਸ ਮਹਿਕਮੇ ਨੂੰ DBLA ਨੂੰ ਕਾਫੀ ਜਿਹੜੀ ਇਸ ਦੇ ਪੁਲਿਸ ਨੂੰ ਨਾਲ ਮਿਲ ਕੇ ਆਮਦਨ ਵੀ ਹੁੰਦੀ ਹੈਗੀ ਆ। ਇਸ ਦੇ ਉੱਪਰ ਇਹ ਕਹਿਣਾ ਹੈ ਕਿ ਜਿਹੜੇ ਲੋਕ ਗਲਤ ਕੰਮ ਕਰਦੇ ਨੇ ਡਰਾਈਵਿੰਗ ਜਾਂ ਕੁਛ ਵੀ ਆ, ਉਹ ਪੈਸੇ ਦੇ ਕੇ ਬਰੀ ਹੋ ਜਾਂਦੇ ਨੇ। ਜਿਹੜੀਆਂ ਦੂਸਰੀਆਂ ਔਰਗੇਨਾਈਜੇਸ਼ਨ ਨੇ ਵਿਰੋਧੀ, ਉਹਨਾਂ ਦਾ ਆਖਣਾ ਕਿ ਪੁਆਇੰਟਸ ਜਿਹੜੇ ਆ ਜ਼ਰੂਰ ਲੱਗਣੇ ਚਾਹੀਦੇ ਆ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਬਕ ਜਿਹੜਾ ਜ਼ਰੂਰ ਆਵੇ। ਪ੍ਰਧਾਨ ਮੰਤਰੀ ਬੋਰਿਸ ਜੌਨਸਨ, ਉਸ ਦੇ ਘਰ ਵਾਲੀ, ਉਸ ਦੀ ਵਾਈਫ ਪਹਿਲੀ ਮਰੀਨਾ ਵਿਲਰ, ਉਹਨਾਂ ਦਾ ਇੱਕ 2 ਕੁ ਦਿਨ ਪਹਿਲਾਂ ਜਿਹੜਾ ਹੁਣ ਡਿਵੋਰਸ ਹੋ ਗਿਆ, ਛੱਡ ਛਡਾਈਆ ਹੋ ਗਿਆ। 2 ਸਾਲ ਤੋਂ ਪਹਿਲਾਂ ਇਹ ਵੱਖ ਰਹਿ ਰਹੇ ਸਨ। ਕਾਨੂੰਨ ਦੇ ਮੁਤਾਬਕ ਇੰਡੀਆ 'ਚ ਵੀ, ਇੱਥੇ ਵੀ, ਅਗਰ ਤੁਸੀਂ 2 ਸਾਲ ਤੁਸੀਂ ਸੈਪਰੇਟ ਰਹਿੰਦੇ ਇੱਕ ਦੂਜੇ ਨੂੰ, ਕਦੇ ਵੀ ਨਾ ਚੋਰੀ ਨਾ ਉੱਦਾਂ ਓਹਲੇ ਵੋਹਲੇ ਹੋ ਕੇ ਕਦੀ ਨਹੀਂ ਮਿਲਦੇ, ਤਾਂ ਤੁਸੀਂ 2 ਸਾਲ ਦੇ ਬਾਅਦ ਡਿਵੋਰਸ ਲਈ ਅਦਾਲਤ ਵਿੱਚ ਅਪਲਾਈ ਕਰ ਸਕਦੇ ਹੋ। ਸੋ ਇਹਨਾਂ ਨੇ ਡਿਵੋਰਸ ਲਈ ਅਪਲਾਈ ਕੀਤਾ ਹੋਇਆ ਸੀ ਇਸ ਦੀ ਵਾਈਫ ਨੇ, ਅਤੇ ਉਸ ਨੂੰ ਜਿਹੜਾ ਡਿਵੋਰਸ ਜਿਹੜਾ ਹੁਣ ਮਿਲ ਗਿਆ। ਕੀ ਲੈਣ ਦੇਣ ਹੋਇਆ, ਕੀ ਬੋਰਿਸ ਜੌਨਸਨ ਉਸਨੂੰ ਦੇਵੇਗਾ ਆਪਣੀ ਕਮਾਈ 'ਚੋਂ, ਆਪਣੀ ਪ੍ਰੋਪਰਟੀ 'ਚੋਂ, ਇਸਦਾ ਹਾਲੇ ਕੋਈ ਲੇਖਾ ਜੋਖਾ ਬਾਹਰ ਨਹੀਂ ਆਇਆ, ਪਰ ਛੇਤੀ ਆਉਣ ਦੀ ਜਿਹੜੀ ਸੰਭਾਵਨਾ ਹੈਗੀ ਆ। ਵੈਸੇ ਬੋਰਿਸ ਜੌਨਸਨ ਦੀ ਜਿਹੜੀ ਕਮਾਈ ਤਾਂ ਕਾਫੀ ਹੈਗੀ ਆ, ਅਤੇ ਉਸਦੇ ਕੋਲ 3.1 million pounds ਦਾ ਤਾਂ ਆਪਣਾ ਜਿਹੜਾ ਜੌਨਸਨ ਕੋਲ ਆਪਣੀ ਪ੍ਰੋਪਰਟੀ ਹੈਗੀ ਦੱਸਿਆ ਜਾ ਰਿਹਾ। ਉਸਦੀ ਤਨਖਾਹ ਵੀ ਐਜ਼ ਏ ਪ੍ਰਾਈਮ ਮਿਨਿਸਟਰ 1.5 lakh ਦੇ ਪਾਉਣ ਦੇ ਕਰੀਬ ਹੈਗੀ ਆ। ਉਸ ਤੋਂ ਬਾਅਦ ਬਾਹਰਲੇ ਦੇਸ਼ਾਂ 'ਚ ਜਾ ਕੇ ਭਾਸ਼ਣ ਦੇਣਾ, ਟੈਲੀਗ੍ਰਾਫ ਵਿੱਚ ਲਿਖਣਾ ਜਾਂ ਨਿਊਜ਼ਪੇਪਰਾਂ ਦੇ ਵਿੱਚ ਆਰਟੀਕਲ ਲਿਖਣਾ, ਉੱਥੋਂ ਵੀ ਕਮਾਈ ਹੁੰਦੀ ਆ। ਪਿਛਲੇ ਸਾਲ ਇੰਡੀਆ ਦੇ ਵਿੱਚ ਇੱਕ ਆਪਣਾ ਜਾ ਕੇ ਲੈਕਚਰ ਕੀਤਾ ਸੀ, ਤਾਂ ਉਸਦਾ £3,27,000 ਇੱਕ ਦਿਨ ਭਾਸ਼ਣ ਦਾ ਲਿਆ ਸੀ ਬੋਰਿਸ ਜੌਨਸਨ ਨੇ। ਉਹ ਇਹੋ ਜਿਹੀਆਂ ਕਮਾਈਆਂ 'ਚ ਉਸਨੂੰ ਕਿੰਨਾ ਹਿੱਸਾ ਮਿਲਣਾ ਇਸਦੇ ਘਰਵਾਲੀ ਨੂੰ, ਉਹ ਹੁਣ ਜਿਹੜਾ ਆਉਣੇ ਦਿਨਾਂ ਵਿੱਚ ਪਤਾ ਲੱਗੇਗਾ। ਪਿਛਲੇ ਕੁਛ ਹਫ਼ਤਿਆਂ ਤੋਂ ਜਿਹੜਾ EU ਤੋਂ ਬਾਹਰ ਨਿਕਲਣ ਦੇ ਘਰਾਂ ਦੀਆਂ ਕੀਮਤਾਂ ਦੇ ਵਿੱਚ ਇੱਥੇ ਕਾਫੀ ਵਾਧਾ ਹੋ ਗਿਆ। ਬ੍ਰਿਟੇਨ ਦੇ ਜਿਹੜੇ ਐਵਰੇਜ ਘਰ ਆ ਉਹ 2-3% ਉਹਨਾਂ ਦੀ ਮਹਿੰਗਾਈ ਜਿਹੜੀ ਹੋ ਗਈ ਹੈਗੀ ਆ, ਔਰ ਇਹ ਮਹਿੰਗਾਈ ਸਾਰੇ ਇੰਗਲੈਂਡ ਦੇ ਹਲਕੇ, ਬ੍ਰਿਟੇਨ ਦੇ ਹਲਕਿਆਂ 'ਚ ਹੋਈ ਆ, ਮਿਡਲੈਂਡ ਦੇ ਵਿੱਚ, ਨੌਰਥ ਦੇ ਵਿੱਚ, ਲੰਡਨ ਏਰੀਆ ਦੇ ਵਿੱਚ। ਐਵਰੇਜ ਜਿਹੜੀ ਘਰ ਦੇ ਪ੍ਰਾਈਸ ਆ ਬ੍ਰਿਟੇਨ ਦੇ ਵਿੱਚ ਇਸ ਵੇਲੇ ਜੇਕਰ ਆਪਾਂ ਦੇਖੀਏ ਤਾਂ ਉਹ 2,13,043 ਦੇ ਕਰੀਬ ਹੈਗੀ ਆ ਹੁਣ ਇਸ ਵੇਲੇ। ਇਸ ਦੇ ਵਿੱਚ ਜਿਹੜਾ 1.4% ਜਿਹੜਾ ਵਾਧਾ ਕਿਸੇ ਏਰੀਆ 'ਚ ਹੋਇਆ, ਕਿਸੇ 'ਚ 2.3% ਵਾਧਾ ਹੋਇਆ ਹੈਗਾ। ਸੋ ਤਾਂ ਪਿਛਲੀਆਂ ਮਹੀਨਿਆਂ ਦੇ ਵਿੱਚ ਜਿਹੜੀਆਂ ਬ੍ਰਿਟੇਨ ਦੇ ਵਿੱਚ ਉਹ ਵਧੀਆ ਹੈਗੀਆਂ, ਅਤੇ ਨਾਲ ਹੀ ਬ੍ਰਿਟੇਨ ਦੇ ਵਿੱਚ ਮੀਂਹ, ਹਨੇਰੀ, ਹੜ੍ਹ ਆਪਾਂ ਨੂੰ ਪਤਾ ਆ ਰਹੇ ਨੇ, ਔਰ ਬ੍ਰਿਟੇਨ ਦਾ ਹਰ ਜਿਹੜਾ 10ਵਾਂ ਘਰ ਆ ਨਵੇਂ ਬਣ ਰਿਹਾ ਉਹ ਹੜ੍ਹ ਦੀ ਮਾਰ ਹੇਠ ਹੈਗਾ, ਅਤੇ ਇਸ ਦੇ ਨਾਲ ਬ੍ਰਿਟੇਨ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਪਿਛਲੀਆਂ ਦਿਨਾਂ 'ਚ ਹੋ ਰਿਹਾ ਹੈਗਾ, ਅਤੇ ਆਉਂਦੇ ਦਿਨਾਂ ਵਿੱਚ ਵੀ ਇਹੋ ਜਿਹੀ ਮੀਂਹ, ਹਨੇਰੀ ਦੀ ਜਿਹੜੀ ਇੱਥੇ ਸੰਭਾਵਨਾ ਸਮਝੀ ਜਾ ਰਹੀ ਹੈ। ਖਾਸ ਕਰ ਬੂਸਟਰ ਸ਼ਹਿਰ ਆ, ਸਾਊਥ ਬੇਜ਼ ਹੈ, ਯੋਰਕਸ਼ਾਇਰ ਵੱਲ ਜਿਹੜੇ ਦਰਿਆ ਨੇ ਉੱਥੇ ਰਿਵਰ ਸੈਵਨ ਹੈ, ਲੁਕਾ ਹੈ ਅਤੇ ਵਾਈ, ਇਹਨਾਂ ਦੇ ਵਿੱਚ ਜਿਹੜੇ ਹੜ੍ਹ ਜਿਹੜੇ ਆਏ ਹੋਏ ਨੇ। ਆਪਾਂ ਲੈ ਲਈਏ ਬ੍ਰੇਕ, ਬ੍ਰੇਕ ਤੋਂ ਬਾਅਦ ਆਪ ਜੀ ਨੂੰ ਫਿਰ ਮਿਲਦੇ ਹਾਂ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਬ੍ਰੇਕ ਤੋਂ ਬਾਅਦ ਮੈਂ ਫਿਰ ਆਪ ਜੀ ਦਾ ਸਵਾਗਤ ਕਰਦਾ ਹਾਂ। ਵੱਡਾ ਨੋਟ 20 ਦਾ ਉਹ ਖਤਮ ਹੋ ਜਾ ਰਿਹਾ, ਹੁਣ ਜਾ ਰਿਹਾ ਉਹਦੇ ਤਾਂ ਨਵਾਂ 20 ਦਾ ਨੋਟ, ਜਿਹੜਾ ਮੂੰਹ ਜਾਮੇ ਜਿਹਾ ਵਾਲਾ ਜਿੱਦਾਂ ਦੇ 5-10 ਦੇ ਆਏ ਸੀ ਉਹ ਆ ਰਹੇ ਨੇ। ਬਹੁਤ ਸਾਰੇ ਲੋਕ ਪਿਛਲੇ ਦਿਨ ਥਈਆਂ ਚੱਕੀ ਫਿਰਦੇ ਰਹੇ 20 ਦੇ, ਵੀ ਬਦਲਾ ਲਈਏ, ਬੈਂਕਾਂ ਵਿੱਚ ਤੁਸੀਂ ਜਾ ਕੇ ਉਹਨੂੰ ਦੇ ਸਕਦੇ ਹੋ। ਹੁਣ ਛੋਟਾ ਨੋਟ ਹੈ ਪੰਜਾਬ ਵਾਲੇ, ਉਹ ਜਿਹੜਾ ਸ਼ਗਨ ਦਾ ਲਿਫਾਫਾ ਵਿਆਹ 'ਤੇ ਦੇਈਦਾ ਉਹਦੇ ਵਿੱਚ ਪੂਰਾ ਫਿੱਟ ਆ ਜਾਂਦਾ, ਉਸ ਤਰ੍ਹਾਂ ਦੇ ਉਹ ਦੇਖ ਕੇ ਮੇਰੇ ਖਿਆਲ ਇਹ ਨਹੀਂ ਕੀਤਾ ਵੀ ਸ਼ਗਨ ਨਹੀਂ ਪੈਂਦਾ, ਉਹ ਵੱਡਾ ਨੋਟ ਸੀ ਪਹਿਲਾਂ, ਅਤੇ ਉਹ 20 ਦਾ ਜਿਹੜੇ ਨੋਟ ਆ ਉਹ ਨਵੇਂ ਆ ਗਏ ਨੇ। ਪੁਰਾਣੇ ਹੈਗੇ ਤਾਂ ਉਹਨਾਂ ਨੂੰ ਤੁਸੀਂ ਬੈਂਕ ਦੇ ਵਿੱਚ ਜਿਹੜਾ ਰੱਖ ਦਿਓ। ਔਰ ਦੱਸਿਆ ਜਾ ਰਿਹਾ 2 billion ਜਿਹੜਾ 20 ਦੇ ਨੋਟ ਮਾਰਕੀਟ ਵਿੱਚ ਨੇ ਇਸ ਵੇਲੇ, ਤਾਂ ਜੇਕਰ ਉਹਨਾਂ ਦਾ ਭਾਰ ਲਾਈਏ ਤਾਂ 1780 ਟਨ ਭਾਰ ਉਹ 20 ਦੇ ਨੋਟਾਂ ਦਾ ਬਣਦਾ, 141 ਬੱਸਾਂ ਦੇ ਬਰਾਬਰ ਇਹ 20 ਦੇ ਨੋਟ ਬਾਹਰ ਮਾਰਕੀਟ 'ਚ ਘੁੰਮ ਰਹੇ ਨੇ। ਕਈਆਂ ਨੇ ਥੱਲੇ ਦਵਾਏ ਵੀ ਹੋਏ ਨੇ, ਉਹ ਵੀ ਹੁਣ ਥਈਆਂ ਲਈ ਫਿਰਦੇ ਨੇ, ਦਬਦਬ ਰੱਖੀਏ। ਅਤੇ ਇਸ ਦੀ ਗਿਣਤੀ ਇੰਨੀ ਹੈ ਕਿ ਸਾਰੇ ਵਰਲਡ ਦੇ ਦੁਆਰੇ 7 ਵਾਰੀ ਕਹਿੰਦੇ ਉਹਦੀ ਸੜਕ ਬਣ ਸਕਦੀ ਹੈ, ਇੱਦਾਂ ਲੰਬੇ ਪਾ ਕੇ ਉਸ ਨੂੰ ਉਹਨਾਂ ਨੂੰ ਲਾਈਏ। ਸੋ ਉਹ ਕੰਮਕਾਰ 'ਚ ਨਹੀਂ ਆ ਰਿਹਾ, ਕਈਆਂ ਨੇ ਥਈਆਂ ਘਰ ਰੱਖੀਆਂ ਹੋਈਆਂ ਨੇ, ਇੱਕ ਜੇਬੀਆਂ 'ਚ ਪਾਏ ਹੋਏ ਨੇ, ਉਹ ਹੁਣ ਛੇਤੀ ਤੋਂ ਛੇਤੀ ਬੈਂਕਾਂ 'ਚ ਰੱਖਣ ਦੀ ਜਿਹੜੀ ਲੋੜ ਹੈਗੀ ਆ। ਪਿਛਲੇ ਸ਼ੁੱਕਰਵਾਰ, ਪਿਛਲਾ ਹਫ਼ਤਾ ਜਿਹੜਾ ਲੰਘਿਆ,
ਜਰਮਨ ਦੇ ਵਿੱਚ ਇੱਕ ਵੱਡੀ ਆਫਤ ਆਉਣ ਵਾਲੀ ਸੀ, ਖਾਸ ਕਰ ਮਸੀਤਾਂ ਦੇ ਉੱਪਰ, ਮੌਸਕ ਦੇ ਉੱਪਰ। ਉੱਥੇ ਰਾਈਟ ਵਿੰਗਸ ਜਿਹੜੇ ਲੋਕ ਨੇ, ਜਿਵੇਂ ਨਿਊਜ਼ੀਲੈਂਡ 'ਚ ਹੋਇਆ ਪਿਛਲੇ ਸਾਲ ਇੱਕ ਹਮਲਾ ਹੋਇਆ ਸੀ ਤਾਂ ਬਹੁਤ ਸਾਰੇ ਲੋਕ ਉੱਥੇ ਮਾਰ ਦਿੱਤੇ ਸਨ ਇੱਕ ਗਨਮੈਨ ਨੇ। ਇਹੋ ਜਿਹੀਆਂ ਜਿਹੜੀਆਂ ਵਾਰਦਾਤ ਪਿਛਲੇ ਸ਼ੁੱਕਰਵਾਰ ਜਰਮਨ ਵਿੱਚ ਹੋ ਸਕਦੀ ਸੀ, ਪਰ ਉੱਥੇ ਦੀਆਂ ਸਿਕਿਉਰਿਟੀ ਫੋਰਸਿਸ ਇੰਨੀਆਂ ਅਲਰਟ ਹੋਈਆਂ, ਉਹਨਾਂ ਨੇ ਉਹ 12 ਬੰਦੇ ਜਿਹੜੇ ਉਹ ਫੜੇ ਨੇ। ਉਹਨਾਂ 12 ਬੰਦਿਆਂ ਨੇ 6 ਗਰੁੱਪਾਂ 'ਚ, ਜਿਵੇਂ ਮਿਲ ਰਹੀ ਸੂਚਨਾ, ਜਾ ਕੇ ਵੱਖਰੋ ਵੱਖਰੇ ਪ੍ਰੇਅਰ ਵਾਲੇ ਦਿਨ ਫਰਾਈਡੇ ਉਹਨਾਂ ਮੌਸਕ ਦੇ ਵਿੱਚ ਜਾ ਕੇ ਹਮਲੇ ਕਰਨੇ ਸਨ, ਪਰ ਉਹ ਪੁਲਿਸ ਨੇ ਫੜ ਲਏ। ਪੁਲਿਸ ਨੇ ਚੌਕਸੀ ਵਰਤੀ ਆ, ਪਰ ਇੱਕ ਫੇਰ ਵੀ ਪਾਣਾ ਜਿਹੜਾ ਕੱਲ੍ਹ ਰਾਤੀਂ ਜਰਮਨ ਦੇ ਵਿੱਚ ਇੱਕ ਸ਼ੀਸ਼ਾ ਬਾਰ ਦੇ ਵਿੱਚ ਜਿਹੜਾ ਹੋ ਗਿਆ ਹੈਗਾ ਹੈਨਿਊ ਸ਼ਹਿਰ ਦੇ ਵਿੱਚ, ਜਿਸ ਦੇ ਵਿੱਚ 9 ਤੋਂ ਵੱਧ ਜਿਹੜੇ ਆ ਲੋਕ ਉੱਥੇ ਗੰਨ ਦੇ ਨਾਲ ਆਪਣੇ ਗੋਲੀਆਂ ਦੇ ਨਾਲ ਬੰਦੂਕਧਾਰੀ ਨੇ ਮਾਰ ਦਿੱਤੇ ਨੇ। ਦੱਸਿਆ ਜਾ ਰਿਹਾ ਕਿ ਉਹ ਰਾਈਟ ਵਿੰਗ ਨਾਲ ਸੰਬੰਧਿਤ ਹੋ ਸਕਦਾ ਹੈਗਾ, ਅਤੇ ਉਸਨੇ ਵੀ ਆਪਣੇ ਆਪ ਨੂੰ ਬਾਅਦ ਵਿੱਚ ਖਤਮ ਕਰਨ ਦੀ ਜਿਹੜੀ ਗੱਲ ਖਬਰ ਜਿਹੜੀ ਇਹ ਆ ਰਹੀ ਹੈਗੀ ਆ ਜਰਮਨ ਦੇ ਵਿੱਚ। ਪਾਕਿਸਤਾਨ ਦੀ ਸਰਕਾਰ, ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਇੱਕ ਚਿੰਤਾ ਪ੍ਰਗਟਾਈ ਹੈ, ਔਰ ਚਿੰਤਾ ਕਿੰਨੀ ਕੁ ਵਾਜਬ ਹੈ ਇਹ ਹੁਣ ਸਮਾਂ ਦੱਸੇਗਾ। ਉਸਨੇ ਕਿਹਾ ਕਿ ਪਾਕਿਸਤਾਨ ਜਿਹੜਾ ਪਹਿਲਾਂ ਹੀ ਅਫਗਾਨਿਸਤਾਨ ਦੇ ਸ਼ਰਨਾਰਥੀਆਂ ਦੀ ਮਾਰ ਹੇਠ ਹੈ ਪਿਛਲੇ 40 ਸਾਲ ਤੋਂ, ਹਾਲੇ ਤਾਈਂ ਅਸੀਂ, ਉਸਨੇ ਆਖਿਆ ਕਿ ਪੈਰ ਹੀ ਨਹੀਂ ਆਏ ਮੁੜ ਕੇ, ਪਰ ਹੁਣ ਸਾਨੂੰ ਡਰ ਹੈ ਕਿ ਹੁਣ ਸ਼ਰਨਾਰਥੀ ਜਿਹੜੇ ਆ ਹਿੰਦੁਸਤਾਨ ਵੱਲੋਂ ਮੋਦੀ ਦੀਆਂ ਗਲਤ ਨੀਤੀਆਂ ਕਾਰਨ ਭਾਰਤ ਛੱਡ ਕੇ ਪਾਕਿਸਤਾਨ ਵੱਲ ਧੜਾ ਧੜ ਆਉਣੇ ਸ਼ੁਰੂ ਹੋਣਗੇ, ਖਾਸ ਕਰ ਜਿਹੜੇ ਘੱਟ ਗਿਣਤੀ ਜਾਂ ਮੁਸਲਮਾਨ ਲੋਕ, ਇਹ ਉਸਦਾ ਆਖਣਾ ਹੈਗਾ। ਅਤੇ ਉਸਨੇ ਆਖਿਆ ਕਿ ਸਾਨੂੰ ਇਸ ਗੱਲ ਦੀ ਚਿੰਤਾ ਹੈ, ਔਰ ਅੰਤਰਰਾਸ਼ਟਰੀ ਤੌਰ 'ਤੇ ਜਿਹੜੀਆਂ ਕੰਟਰੀਜ਼ ਨੇ UN, ਉਹ ਸਾਡੀ ਇਸ ਫਰਿਆਦ ਨੂੰ, ਇਸ ਸ਼ਿਕਾਇਤ ਨੂੰ ਬਿਲਕੁਲ ਨਜ਼ਰਅੰਦਾਜ਼ ਕਰ ਰਹੀਆਂ ਨੇ, ਬਿਲਕੁਲ ਸੁਣ ਨਹੀਂ ਰਹੀਆਂ। ਔਰ ਜਦੋਂ ਇਹ ਸਮੱਸਿਆ ਪੈਦਾ ਹੋਈ ਤਾਂ ਫਿਰ ਉਹਨਾਂ ਨੂੰ ਇਹ ਸੋਚਣਾ ਪਏਗਾ ਵੀ ਹੁਣ ਜਿਹੜਾ ਇਹ ਕੀ ਕਰਨਾ ਹੈਗਾ। ਅਤੇ ਨਾਲ ਹੀ ਅਹਿਮਦਾਬਾਦ ਦੇ ਵਿੱਚ, ਗੁਜਰਾਤ, ਇੰਡੀਆ ਦੇ ਵਿੱਚ ਡੋਨਲਡ ਟਰੰਪ, ਅਮਰੀਕਾ ਦਾ ਰਾਸ਼ਟਰਪਤੀ, ਉਹਦੇ ਘਰ ਵਾਲੀ ਮੋਦੀ ਨੂੰ ਮਿਲਣ ਜਾ ਰਿਹਾ 2 ਦਿਨ, 24-25 ਫਰਵਰੀ ਨੂੰ ਉੱਥੇ ਰਹਿਣਗੇ। ਅਹਿਮਦਾਬਾਦ ਦੇ ਵਿੱਚ ਇੱਕ ਬਹੁਤ ਵੱਡਾ ਸਟੇਡੀਅਮ ਬਣਾਇਆ ਗੁਜਰਾਤ ਦੇ ਵਿੱਚ, ਜਿਸ ਦੇ ਵਿੱਚ 125,000 ਲੋਕ ਕਹਿੰਦੇ ਬੈਠ ਸਕਦਾ, ਕ੍ਰਿਕਟ ਸਟੇਡੀਅਮ ਹੈ ਮੋਟੇਰਾ। ਉਸ ਦੇ ਵਿੱਚ ਇਹ ਪਹਿਲਾ ਫੰਕਸ਼ਨ ਦੱਸਿਆ ਜਾ ਰਿਹਾ ਕਿ ਹੋਵੇਗਾ, 100,000 ਤੋਂ ਉੱਪਰ ਬੰਦਾ ਇੱਥੇ ਇਕੱਠਾ ਹੋਵੇਗਾ। ਔਰ ਡੋਨਲਡ ਟਰੰਪ ਨੇ ਆਖਿਆ ਕਿ 70,00,000 ਲੋਕ ਮੇਰੇ ਉੱਥੇ ਵੈਲਕਮ ਕਹਿਣ ਵਾਸਤੇ ਤਿਆਰ ਨੇ। ਅਸਲ 'ਚ ਡੋਨਲਡ ਟਰੰਪ ਦੀ ਇਹ ਫੇਰੀ, ਸਮਝੌਤੇ ਤਾਂ ਹੋਣਗੇ, ਡਿਫੈਂਸ ਸਮਝੌਤੇ ਵੀ ਹੋਣਗੇ, ਆਰਥਿਕ ਸਮਝੌਤੇ ਵੀ ਹੋਣਗੇ, ਪਰ ਅਮਰੀਕਾ ਦੇ ਵਿੱਚ ਚੋਣਾਂ ਆ ਰਹੀਆਂ, ਆਪਾਂ ਨੂੰ ਪਤਾ ਕਿ ਇਸ ਸਾਲ ਅਮਰੀਕਾ ਦੇ ਵਿੱਚ ਜਿਹੜੀ ਹਿੰਦੂ ਲੋਬੀ ਹੈ, ਖਾਸ ਕਰ ਜਿਹੜੀ ਗੁਜਰਾਤ ਦੀ, ਉਹਨਾਂ ਦੇਸ਼ਾਂ ਦੀ ਮੋਦੀ ਪੱਖੀ ਵੋਟ ਹੈ, ਉਹ ਡੋਨਲਡ ਟਰੰਪ ਆਪਣੇ ਵੱਲ ਖਿੱਚਣ ਦੇ ਯਤਨ ਕਰ ਰਿਹਾ, ਅਤੇ ਉਮੀਦ ਆ ਕਿ ਉਹ ਜਿਹੜੀ ਆ ਡੋਨਲਡ ਟਰੰਪ ਨੂੰ ਜਿਹੜੀ ਉੱਥੇ ਉਹ ਪੈ ਵੀ ਆਵੇਗੀ। ਅਤੇ ਦਿੱਲੀ ਦੇ ਵਿੱਚ ਨਿਰਭਇਆ ਕੇਸ, ਆਪਾਂ ਨੂੰ ਪਤਾ ਕਿ ਰੇਪ ਕੇਸ ਸੀ, ਉਸਦੇ ਦੋਸ਼ੀ ਬਚਦੇ ਰਹੇ ਨੇ। ਕਾਨੂੰਨੀ ਤੌਰ 'ਤੇ ਕਾਨੂੰਨ ਦੇ ਹੱਥ ਵੀ ਬੜੇ ਲੰਬੇ ਹੁੰਦੇ ਨੇ, ਪਰ ਕਾਨੂੰਨ ਦੇ ਵਿੱਚ ਲੂਪਹੋਲ ਵੀ, ਰਾਹ ਵੀ ਬੜੇ ਹੁੰਦੇ ਨੇ, ਤਰੀਕ ਪਰ ਤਰੀਕ ਜਿਹੜੀ ਆ ਲਈ ਜਾ ਸਕਦੀ ਕੁਛ ਸਮੇਂ ਲਈ। ਇਹਨਾਂ ਲੋਕਾਂ ਨੇ 4 ਨੇ ਵੇਚਦਾ, ਕਈ ਵਾਰੀ ਇਹਨਾਂ ਦੇ ਜਿਹੜੇ ਆ ਡੈਥ ਵਾਰੰਟ ਆ ਜਿਹੜੇ ਉਹ ਅੱਗੇ ਪਾਏ ਗਏ ਨੇ। ਹੁਣ ਇਹਨਾਂ ਨੂੰ ਜਿਹੜੀ ਫਾਂਸੀ ਆ ਅਗਲੇ ਹਫ਼ਤੇ ਜਿਹੜੀ 3 ਮਾਰਚ ਨੂੰ ਸਵੇਰੇ 6 ਵਜੇ ਦਿੱਤੀ ਜਾਣੀ ਆ, ਔਰ 4 ਨੂੰ ਇਕੱਠੇ ਦਿੱਤੀ ਜਾਣੀ ਆ। ਸੁਪਰੀਮ ਕੋਰਟ ਨੇ ਇਹ ਆਖ ਦਿੱਤਾ, ਪਹਿਲਾਂ 3 ਦਾ ਪ੍ਰਬੰਧ ਸੀ, ਹੁਣ 1 ਦਾ ਰੱਸਾ ਲਿਆ ਕੇ ਹੋਰ ਉੱਥੇ ਗਾਡਰ ਲਾ ਕੇ ਉਹ ਜ਼ਰੂਰ ਜੁਗਾੜ ਕਰਨਗੇ, ਅਤੇ 4 ਨੂੰ ਇਕੱਠੀ ਵੀ ਜਿਹੜੀ ਫਾਂਸੀ ਆ ਇਹ ਦਿੱਤੀ ਜਾਵੇਗੀ। ਹੁਣ ਉਹਨਾਂ ਦੇ ਕੋਲ ਕੋਈ ਅਜਿਹਾ ਬਹਾਨਾ ਨਹੀਂ ਸੀ ਕਿ ਇਸ ਨੂੰ ਅੱਗੇ ਪਾ ਜਾਏ, ਪਰ ਕੁਝ ਦਿਨ ਪਹਿਲਾਂ ਇੱਕ ਜਿਹੜਾ ਦੋਸ਼ੀ ਹੈ ਉਸਨੇ ਆਪਣੇ ਸੈੱਲ ਦੇ ਵਿੱਚ ਜਿੱਥੇ ਰੱਖਿਆ ਆਪਣਾ ਜਿਹੜਾ ਸਿਰ ਆ ਉਹ ਕੰਧ 'ਚ ਮਾਰ ਕੇ ਭੰਨਣਾ ਸ਼ੁਰੂ ਕਰ ਦਿੱਤਾ। ਹਾਲੇ ਉਸਨੂੰ ਥੋੜ੍ਹਾ ਹੀ ਨੁਕਸਾਨ ਹੋਇਆ ਸੀ ਅਤੇ ਜਦ ਨੂੰ ਉਸਨੇ ਸਿਕਿਉਰਿਟੀ ਵਾਲਿਆਂ ਨੇ ਫੜ ਲਿਆ। ਕਾਨੂੰਨ ਮੁਤਾਬਕ ਅਗਰ ਕੋਈ ਵੀ ਅਪਰਾਧੀ ਜਿਸ ਨੂੰ ਫਾਂਸੀ ਦੇਣੀ ਹੈ, ਨਾ ਤਾਂ ਉਹਨੂੰ ਟੈਂਪਰੇਚਰ ਚਾਹੀਦਾ, ਤਾਪ, ਨਾ ਕੋਈ ਉਹਨੂੰ ਬਿਮਾਰੀ ਲੱਗੀ ਹੋਣੀ, ਕਿਉਂਕਿ ਪਹਿਲਾਂ ਇਹ ਵੀ ਕਿਹਾ ਸੀ ਕਿ ਇੱਕ ਨੂੰ ਕੈਂਸਰ ਦੀ ਬਿਮਾਰੀ ਹੈ, ਇਹਨੂੰ ਫਾਂਸੀ ਨਹੀਂ ਲੱਗ ਸਕਦੀ, ਪਰ ਉਹ ਸਾਰਾ ਕੁਝ ਸਹੀ ਨਿਕਲਿਆ ਜਦੋਂ ਰਿਪੋਰਟਾਂ ਆਈਆਂ, ਕੋਈ ਕੈਂਸਰ ਦੀ ਬਿਮਾਰੀ ਨਹੀਂ ਸੀ। ਇਸ ਨੇ ਵੀ ਕੋਸ਼ਿਸ਼ ਕੀਤੀ ਕਿ ਮੈਂ ਇਹੀ ਸੱਟ ਲਾ ਲਵਾਂ ਜਿਸ ਦੇ ਨਾਲ ਮੈਨੂੰ ਫਾਂਸੀ ਨਾ ਲੱਗੇ, ਪਰ ਉਹ ਬਚਾਓ ਕਰ ਲਿਆ ਸਿਕਿਉਰਿਟੀ ਵਾਲਿਆਂ ਨੇ। ਹੁਣ ਟਾਈਟ ਸਿਕਿਉਰਿਟੀ ਹੈ ਅਤੇ ਉਮੀਦ ਆ ਵੀ ਜਿਹੜੀ ਫਾਂਸੀ ਇਹਨਾਂ ਨੂੰ 3 ਤਰੀਕ ਨੂੰ ਮਾਰਚ ਨੂੰ ਸਵੇਰੇ ਲੱਗ ਜਾਵੇਗੀ। ਪੰਜਾਬ ਵੱਲ ਨੂੰ ਤੁਰਦੇ ਹਾਂ, ਪੰਜਾਬ ਦੇ ਵਿੱਚ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਸ਼ੁਰੂ ਹੋਇਆ ਹੈਗਾ। ਕੈਪਟਨ ਅਮਰਿੰਦਰ ਸਿੰਘ ਨੇ ਪਹਿਲਾਂ ਆਪਣੇ MLAs ਨਾਲ ਗੱਲਬਾਤ ਕੀਤੀ ਸੀ, ਕਿਉਂਕਿ ਬਹੁਤ ਸਾਰੇ MLA ਉਸਦੇ ਨਾਲ ਨਿਰਾਸ਼ ਆ। ਪਹਿਲਾਂ ਸਿੱਧੂ ਵੀ ਦੌੜਾ ਫਿਰਦਾ, ਉਹ ਕੈਬਨਿਟ ਮੰਤਰੀ ਹੋਣ ਦੇ ਨਾਤੇ ਅਸਤੀਫਾ ਦਿੱਤਾ, ਪਰ ਉਹ ਵੀ ਨਹੀਂ ਆ ਰਿਹਾ ਮੀਟਿੰਗਾਂ 'ਚ। ਉਸ ਤੋਂ ਬਾਅਦ ਹੁਣ ਪ੍ਰਗਟ ਸਿੰਘ ਨੇ ਕਿਹਾ ਸੀ ਕਿ ਕੈਪਟਨ ਸਰਕਾਰ ਜਿਹੜੀ ਆ ਵੀ ਇਹਦਾ ਤਾਂ ਕੰਮ ਬਿਲਕੁਲ ਥੱਲੇ ਬਹਿ ਗਿਆ, ਅਗਲੀਆਂ ਚੋਣਾਂ 'ਚ 2022 ਦੇ ਵਿੱਚ ਸਾਡੇ ਕੋਲੋਂ ਤਾਂ ਵੋਟਾਂ ਮੰਗਣੀਆਂ ਵੀ ਔਖਾ ਹੋ ਜਾਣੀਆਂ, ਤਾਂ ਇਸ ਦਾ ਜਿਹੜਾ ਆ
ਨੁਕਸਾਨ ਆ ਉਹ ਕੈਪਟਨ ਸਾਹਿਬ ਨੂੰ ਝੱਲਣਾ ਪਊਗਾ ਆਉਂਦੀਆਂ ਚੋਣਾਂ ਦੇ ਵਿੱਚ। ਫਿਰ ਕੈਪਟਨ ਨੇ ਉਸ ਨੂੰ ਸੱਦ ਕੇ ਮੀਟਿੰਗ ਵੀ ਕੀਤੀ ਆ ਵੀ ਕੀ ਨਿਰਾਸ਼ਗੀ ਹੈਗੀ ਆ। ਅਸਲ 'ਚ ਪ੍ਰਗਟ ਸਿੰਘ ਅਕਾਲੀ ਦਲ ਨੂੰ ਛੱਡ ਕੇ ਇੱਧਰ ਗਿਆ ਸੀ ਕਾਂਗਰਸ ਦੇ ਵਿੱਚ, ਮਨਪ੍ਰੀਤ ਦੇ ਕਹਿਣੇ ਤੇ ਕਹਿ ਲਓ ਜਾਂ ਹੋਰ ਸਿੱਧੂ ਦੇ ਕਹਿਣੇ 'ਤੇ। ਉਹ ਪਹਿਲਾਂ ਵੀ MLA ਸੀ, ਹੁਣ ਵੀ MLA ਹੈ। ਨਾ ਇਸ ਨੂੰ ਕੋਈ ਸੈਕਟਰੀ ਬਣਾਇਆ, ਨਾ ਇਸ ਨੂੰ ਕੋਈ ਮੰਤਰੀ ਬਣਾਇਆ। ਇਹ ਚਾਹੁੰਦਾ ਸੀ ਕਿ ਸਪੋਰਟਸ ਮਿਨਿਸਟਰ ਬਣ ਜਾਵੇ, ਪਰ 2 ਸਾਲ ਰਹਿ ਗਏ, ਮਿਨਿਸਟਰ ਨਹੀਂ ਬਣਿਆ। ਅਤੇ ਅਗਲੀ ਵਾਰ ਉਸਨੇ ਜਿੱਤਣਾ ਕਿ ਨਹੀਂ ਜਿੱਤਣਾ ਇਹ ਤਾਂ ਹੁਣ ਸਮਾਂ ਦੱਸੇਗਾ। ਪਰ ਇਸ ਦੇ ਵਿੱਚ ਨਿਰਾਸ਼ ਆਇਆ ਅਤੇ ਨਾਲ ਹੋਰ ਬਹੁਤ ਸਾਰੇ ਜਿਹੜੇ ਆ ਉਹ ਲੋਕ ਨਿਰਾਸ਼ ਨੇ। MLA ਇਹ ਬਜਟ ਸੈਸ਼ਨ ਸ਼ੁਰੂ ਹੋਇਆ, ਇਹ 28 ਫਰਵਰੀ ਤੱਕ ਚੱਲੇਗਾ। 28 ਦਿਨਾਂ ਦੇ ਵਿੱਚੋਂ 20 ਦੇ ਵਿੱਚੋਂ ਇਹ ਦਿਨ 7-8 ਬਾਕੀ ਆ। ਇੱਕ ਦਿਨ ਅਫਸੋਸ 'ਤੇ ਨਿਕਲ ਜਾਣਾ, 2-3 ਦਿਨ ਜਿਹੜੇ ਅੱਗੇ ਵੀ ਛੁੱਟੀਆਂ, ਸ਼ੁੱਕਰ ਸ਼ਨਿਚਰ ਐਤਵਾਰ ਦੀਆਂ ਛੁੱਟੀਆਂ ਆ ਜਾਣੀਆਂ, ਸਿਰਫ 3 ਜਾਂ 4 ਦਿਨ ਦਾ ਆ। ਬਜਟ ਪੇਸ਼ ਹੋਵੇਗਾ, ਗਵਰਨਰੀ ਭਾਸ਼ਣ ਹੋਵੇਗਾ। ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਆ MLAs ਨੇ, ਇਹ ਵਫਦ ਗਵਰਨਰ ਨੂੰ ਮਿਲਿਆ, ਉਹਨਾਂ ਆਖਿਆ ਵੀ ਭਾਈ ਇਹ ਜਿਹੜਾ ਸੈਸ਼ਨ ਕੁਛ ਦਿਨ ਹੋਰ ਚਲਾ ਦਿਓ, ਲੋਕਾਂ ਦੀਆਂ ਜਿਹੜੀਆਂ ਸਮੱਸਿਆ ਮੁਸੀਬਤਾਂ ਲੋਕਾਂ ਨੂੰ, ਉਹਨਾਂ ਦੀ ਗੱਲਬਾਤ ਅਸੀਂ ਵਿਧਾਨ ਸਭਾ ਦੇ ਵਿੱਚ ਕਰ ਸਕੀਏ, ਸਰਕਾਰ ਦੇ ਨਾਲ ਲੇਖਾ ਜੋਖਾ ਕਰ ਸਕੀਏ। ਪਰ ਸਰਕਾਰ ਇਹ ਮੰਨ ਨਹੀਂ ਰਹੀ ਵੀ ਇਹ ਜਿਹੜਾ ਆ ਅੱਗੇ ਨਹੀਂ ਜਿਹੜਾ ਵਧਾਇਆ ਜਾਵੇਗਾ, ਕਿਉਂਕਿ ਕੈਪਟਨ ਸਾਹਿਬ ਦੀ ਜਿਹੜੀ ਆਰਥਿਕ ਹੈਲਥ ਰਿਪੋਰਟ ਹੈ ਪੰਜਾਬ ਦੀ ਬਹੁਤ ਮਾੜੀ ਹੈ। ਬਹੁਤ ਸਾਰੀਆਂ ਜਿਹੜੀਆਂ ਰਿਪੋਰਟਾਂ ਪੇਸ਼ ਹੋਣੀਆਂ ਹੈਗੀਆਂ ਵਿਧਾਨ ਸਭਾ 'ਚ, ਉਹਨਾਂ ਦੇ ਵਿੱਚ ਸਾਰੇ ਨੈਗੇਟਿਵ ਪੁਆਇੰਟਸ ਜਿਹੜੇ ਆ ਰਿਪੋਰਟਾਂ ਦੇ ਵਿੱਚ ਕੈਗਸ ਦੇ ਜਿਹੜੇ ਆ ਰਹੇ ਨੇ, ਔਰ ਉਹਨਾਂ ਦੇ ਉੱਪਰ ਬਹਿਸ ਹੋਵੇ, ਵਿਰੋਧੀ ਪਾਰਟੀਆਂ ਸਵਾਲ ਉਠਾਲਣ, ਉਹ ਜਿਹੜੀ ਗੱਲ ਕੈਪਟਨ ਹੋਣੀ ਜਿਹੜਾ ਆ ਸੁਣਨਾ ਨਹੀਂ ਚਾਹੁੰਦੇ। ਅਤੇ ਨਾਲ ਇਹ ਜਿਹੜਾ ਪੈਸੇ ਧੇਲੇ ਦੀ ਅਗਰ ਗੱਲ ਕਰੀਏ ਅਗਰਾਹੀ ਦੀ, ਤਾਂ ਪੰਜਾਬ ਸਰਕਾਰ ਦਾ ਬਹੁਤ ਮੰਦਾ ਹਾਲ ਹੈ। ਜੇਕਰ ਜਿਹੜੀਆਂ 14ਵੇਂ ਵਿੱਤ ਕਮਿਸ਼ਨ ਮੁਤਾਬਕ ਜਿਹੜੀਆਂ ਰਾਸ਼ੀ ਫਲ ਜਾਂ ਜਿਹੜੇ ਆਉਣੇ ਚਾਹੀਦੇ ਆ ਪੰਜਾਬ ਸਰਕਾਰ ਨੂੰ, 2015-16, 2016-17, 2020 ਇਹ ਜਿਹੜੇ 2-3 ਸਾਲ ਆ ਅਕਾਲੀਆਂ ਦੀ ਸਰਕਾਰ ਵੇਲੇ BJP ਵਾਲੇ, ਉਸ ਵੇਲੇ ਪੰਜਾਬ ਸਰਕਾਰ ਨੂੰ ਬੜਾ ਪੈਸਾ ਆਇਆ। ਪਹਿਲੇ 2015-16 'ਚ 441 ਕਰੋੜ ਇਹਨੀ ਸੈਂਟਰ ਤੋਂ ਲਿਆ ਵਿਕਾਸ ਵਾਸਤੇ। ਉਸ ਤੋਂ ਅਗਲੇ ਸਾਲ 2016-17 'ਚ ਜਿਹੜਾ 691 ਕਰੋੜ ਰੁਪਈਆ ਇਸ ਸਰਕਾਰ ਨੇ ਲਿਆ। ਉਸ ਤੋਂ ਅੱਗੇ 2017-18 ਜਦੋਂ ਕੈਪਟਨ ਸਰਕਾਰ ਆਉਂਦੀ ਆ ਤਾਂ ਇਹਨਾਂ ਦਾ ਹਿੱਸੇ ਦਾ 706 ਕਰੋੜ ਰੁਪਈਆ ਬਣਦਾ ਸੀ ਜਿਹੜਾ ਕੇਂਦਰ ਤੋਂ ਲੈਣਾ ਸੀ, 1 ਕਰੋੜੀ ਨਹੀਂ ਮਿਲੀ ਇਹਨਾਂ ਨੂੰ। 18-19 ਦੇ ਵਿੱਚ ਜਿਹੜਾ 817 ਕਰੋੜ ਬਣਦਾ ਸੀ ਪੰਜਾਬ ਸਰਕਾਰ ਦਾ, ਫਿਰ ਵੀ 1 ਕਰੋੜੀ ਨਹੀਂ ਇਹਨਾਂ ਨੂੰ ਮਿਲੀ। 2020 'ਚ ਆਹ ਜਿਹੜਾ ਹੁਣ ਬੜਾ ਚੱਲ ਰਿਹਾ, 1104 ਕਰੋੜ ਰੁਪਈਆ ਬਣਦਾ, ਹਾਲੇ ਤਾਂ 1 ਕਰੋੜੀ ਨਹੀਂ ਮਿਲੀ। ਇਸ ਦਾ ਕਾਰਨ ਹੈ ਕਿ ਜਿੰਨਾ ਇਹ ਜਿਹੜਾ ਤੁਸੀਂ ਕੇਂਦਰ ਤੋਂ ਰਾਸ਼ੀ ਲੈਣੀ ਹੁੰਦੀ ਨੇ ਉਹਦੇ ਬਰਾਬਰ ਆਪ ਵੀ ਪੈਸਾ ਥੋੜ੍ਹਾ ਬਾਹਲਾ ਰੱਖਣਾ ਪੈਂਦਾ ਵੀ ਆਹ ਸਾਡੇ ਕੋਲ ਇੰਨਾ ਹੈਗਾ, ਤੁਸੀਂ ਦਿਓ ਤਾਂ ਇਹਨੂੰ ਸਾਨੂੰ ਅਸੀਂ ਵਿਕਾਸ ਕਾਰਜਾਂ 'ਤੇ ਲਾਵਾਂਗੇ। ਇਹੀ ਕਾਰਨ ਹੈ ਕਿ ਪਿੰਡਾਂ ਦੀਆਂ ਗਲੀਆਂ ਨਹੀਂ ਬਣ ਰਹੀਆਂ, ਸੜਕਾਂ ਨਹੀਂ ਬਣ ਰਹੀਆਂ, ਅਤੇ ਹਾਲ ਜਿਹੜਾ ਮਾੜਾ ਹੈ। ਜਿਹੜੀ ਬਿਜਲੀ ਦੀ ਸਬਸਿਡੀ ਆ, ਲੱਖਾਂ ਕਰੋੜਾਂ ਰੁਪਈਏ ਖੜ੍ਹੇ ਨੇ ਸਰਕਾਰ ਵੱਲ, ਉਹ ਬਿਲਕੁਲ ਜਿਹੜੇ ਆ ਉਹ ਨਹੀਂ ਦੇ ਰਹੇ। 3 ਸਾਲ ਵਿੱਚ ਕੇਂਦਰ ਤੋਂ 2762 ਕਰੋੜ ਰੁਪਈਆ ਜਿਹੜਾ ਆਉਣ ਵਾਲਾ ਸੀ ਉਹ ਪੰਜਾਬ ਨੂੰ ਨਹੀਂ ਆਇਆ, ਅਤੇ ਸਿਰਫ ਅਤੇ ਸਿਰਫ ਜੇ ਪੰਜਾਬ ਸਰਕਾਰ ਚੱਲ ਰਹੀ ਹੈ GST ਦੀ ਇਨਕਮ 'ਤੇ ਚੱਲ ਰਹੀ ਹੈ। ਅਤੇ ਪਾਣੀਆਂ ਦੀ ਗੱਲ ਕਰੀਏ, ਪੰਜਾਬ ਦੇ ਪਾਣੀਆਂ ਦੀ ਰਿਪੋਰਟ ਆਈ ਹੈ, ਉਸਨੇ ਆਖਿਆ ਕਿ ਪੰਜਾਬ ਦੇ ਜਿਹੜੇ 5 ਜ਼ਿਲ੍ਹੇ ਆ ਪਾਣੀਆਂ 'ਚ ਜ਼ਹਿਰ ਹੈ ਥੱਲੇ, ਪੀਣ ਵਾਲੇ ਪਾਣੀ ਨਹੀਂ। ਇਹਨਾਂ ਦੇ ਵਿੱਚ ਕੁਛ ਨਾ ਕੁਛ ਜਿਹੜਾ ਕਿਸਾਨਾਂ ਦੀ ਵੀ ਕਸੂਰ ਹੈ, ਜਾਨੀ ਖਾਦਾਂ ਜਾਂ ਹੋਰ ਜਿਹੜੇ ਆ ਪਦਾਰਥ ਫਸਲਾਂ ਦੇ ਪਾ ਕੇ ਜ਼ਮੀਨ ਜ਼ਹਿਰੀਲੀ ਕੀਤੀ, ਉਹ ਜ਼ਮੀਨ ਦੇ ਵਿੱਚ ਗਿਆ ਪਾਣੀ। ਅਤੇ ਇਸ ਦੇ ਵਿੱਚ ਬਠਿੰਡਾ, ਗੁਰਦਾਸਪੁਰ, ਫਿਰੋਜ਼ਪੁਰ ਅਤੇ ਮੁਕਤਸਰ ਜ਼ਿਲ੍ਹਾ ਤਾਂ ਬਾਹਲਾ ਪਾਣੀ ਇਹਨਾਂ ਦਾ ਗੰਦਾ ਦੱਸਿਆ ਜਾ ਰਿਹਾ। ਫਿਰ ਰੂਪਨਗਰ, ਫਤਿਹਗੜ੍ਹ ਸਾਹਿਬ, ਲੁਧਿਆਣਾ, ਪਟਿਆਲਾ, ਨਵਾਂਸ਼ਹਿਰ, ਇਹਨਾਂ ਵਿੱਚ ਵੱਖਰੋ ਵੱਖਰੇ ਰਸਾਇਣਿਕ ਜਿਸ ਤਰ੍ਹਾਂ ਕੈਡੀਅਮ ਹੈ, ਕਰੋਮੀਅਮ ਹੈ, ਇਹੋ ਜਿਹੜੀਆਂ ਧਾਤਾਂ, ਯੂਰੇਨੀਅਮ ਹੈ, ਉਹ ਮਿਲ ਰਹੀਆਂ ਨੇ, ਜਿਹੜੀਆਂ ਕਿ ਜੰਮਦੇ ਬੱਚਿਆਂ ਨੂੰ ਜਾਂ ਬਿਮਾਰ ਲੋਕਾਂ ਦੇ ਵਾਸਤੇ ਕਾਫੀ ਇਹ ਘਾਤਕ ਜਿਹੜੀਆਂ ਸਿੱਧ ਹੋ ਰਹੀਆਂ ਨੇ। ਉਹ ਜ਼ਮਾਨੇ ਗਏ ਜਦੋਂ ਪੰਜਾਬ ਦੇ ਵਿੱਚ ਵਗਦੀਆਂ ਨਹਿਰਾਂ 'ਚੋਂ ਜਾਂ ਹੋਰ ਕਿਤੇ ਚੂਲੀਆਂ ਭਰ ਕੇ ਪਾਣੀ ਪੀ ਲੈਂਦੇ ਸਨ, ਉਹ ਹੁਣ ਜਿਹੜਾ ਜ਼ਮਾਨਾ ਉੱਥੇ ਬਿਲਕੁਲ ਉਹ ਹੋ ਗਿਆ ਹੈਗਾ। ਅਕਾਲੀ ਦਲ ਦੀਆਂ ਕਾਨਫਰੰਸਾਂ ਹੋ ਰਹੀਆਂ ਸਾਰੇ ਪੰਜਾਬ ਦੇ ਵਿੱਚ, ਉਹ ਫਰੀਦਕੋਟ ਹੋਈ ਆ, ਸੰਗਰੂਰ ਹੋਈ ਆ, ਅੰਮ੍ਰਿਤਸਰ ਹੋਈ ਆ, ਗਾਂ ਵੀ ਹੋ ਰਹੀਆਂ। ਇਸ ਦੇ ਨਾਲ ਵਿਰੋਧੀ ਜਿਹੜੀਆਂ ਪਾਰਟੀਆਂ ਉਹਨਾਂ ਦੇ ਅੰਦਰ ਹਲਚੌਲ ਪੈਦਾ ਹੋਈ ਹੈ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਜਿਹੜਾ ਇੱਕ ਕਾਕ ਸਿਆਸਤਦਾਨ ਸਮਝਿਆ ਜਾਂਦਾ, ਉਹ ਇਹਨਾਂ ਕਾਨਫਰੰਸਾਂ ਨੂੰ ਜਿਹੜਾ ਆ ਕੇ ਸੰਬੋਧਨ ਕਰ ਰਿਹਾ, ਉਸ ਦਾ ਅਸਰ ਇਹ ਹੋਇਆ ਕਿ ਰੁੱਸਿਓ ਜਿਹੜੇ ਟਕਸਾਲੀ ਆ, ਅਜਨਾਲਾ ਪਰਿਵਾਰ ਆ, ਡਾਕਟਰ ਰਤਨ, ਉਹ ਆ ਕੇ ਫਿਰ ਮੁੜ ਕੇ ਇੱਧਰ ਸ਼ਾਮਿਲ ਹੋ ਗਿਆ। ਲੱਗਦਾ ਇਸ ਤਰ੍ਹਾਂ ਆ ਵੀ ਹੁਣ ਜਦੋਂ ਕਿਤੇ ਗੁਰਦਾਸਪੁਰ ਹੋਈ ਤਾਂ ਕਿਤੇ ਸ਼ੇਖਮੇ ਹੁਣ ਵੀ ਆ ਜਾਣਗੇ, ਤਰਨ ਤਾਰਨ ਹੋਈ ਤਾਂ ਰਣਧੀਰ ਸਿੰਘ, ਬ੍ਰਹਮਪੁਰਾ ਜਾਂ ਹੋਰ, ਇਹ ਵੀ ਆ ਜਾਣਗੇ ਹੌਲੀ ਹੌਲੀ, ਜਿਹੜੇ ਆ ਇਹ ਆਉਣੇ ਸ਼ੁਰੂ ਹੋਣਗੇ।
दूजे पासे आम आदमी पार्टी ने भी जिहड़ी आ अपनी भर्ती की मुहिम चलाई है पंजाब दे विच। ते भगवंत मान ने कहा कि 11 लाख साड़ियां जिहड़ियां मिस कॉल आईयां जिहड़ी उन्होंने अपना मोबाइल नंबर दिता हैगा, तो उसने आख्या कि जिन्हां लोगों ने किंतु परंतु किया केजरीवाल से उन्होंने आने की लोड़ नहीं, ये वह खास खास निशाना सुखपाल खहरा से। पर उसने आख्या कि नवजोत सिंह सिद्धू आ सकता, बैंस भरा भी आ सकते हैं, पर नवजोत सिंह सिद्धू तो बैंस भरा क्यों होंगे आम आदमी पार्टी के, जे इन्हें भी खतरा मुल लेना नवी पार्टी बनाएंगे जड़िया चल रही पार्टियां उन्होंने शामिल हो। श्री अकाल तख्त साहब के जथेदार पाकिस्तान गए हुए हैं ननकाना साहब, उत्थे साका जिहड़ा ननकाना साहब उत्थे शहीदों की याद में मनाउणा है, नाल होर भी सिंह जिहड़े जथे दे रूप में गए हैं। जथेदार ने पाकिस्तान सरकार नूं कहा कि घट गिणतियां की जिहड़ी राखी इत्थे जरूर की जाए। अजीत बरजिंदर सिंह ने अपनी पुस्तक रिलीज़ समाज सारे लोगों नूं सद्या सी, उस दे विच बिक्रमजीत सिंह मजीठिया, नवजोत सिंह सिद्धू, होर भी बहुत सारे लोग सन। दस्या जा रहा कि मजीठिया ते नवजोत सिंह सिद्धू उत्थे आपस में बैठे भी तो गलबात करते भी नज़र आए, ये कितने पहला पड़ा तो नहीं गलबात का भी हौली हौली जी गलबात अगे वालू बधे तो कुछ थोड़ी सियासत बदलनी शुरू हो जाए, ये हुण समा दसेगा। आप लिए इजाजत, वाहिगुरू जी का खालसा वाहिगुरू जी की फतेह। अकाल चैनल नू सबस्क्राइब करो, नवी वीडियोस दी नोटिफिकेशन दे लई बैल आइकन नू क्लिक करना ना भूलना।